गुड मॉर्निंग डियर स्टूडेंट्स, पंजाब मेरिटोरियस एंट्रेंस एग्जामिनेशन कोचिंग कार्बन एंड इट्स कंपाउंड का सैकेंड पार्ट अज मैं थोड़े सामने लैके आई हाँ। टेंथ क्लास का थोड़ा फोर्थ चैप्टर है बेटा। मैं अनुप्रीत अरोड़ा सरकारी कन्या हाई स्कूल गांधी नगर विच एज अ साइंस मिस्ट्रस वर्क कर रही हाँ। एंड टूडेज कोट इज एवरी मॉर्निंग यू हैव टू चॉइसिस, कॉन्टिन्यू टू स्लीप विद योर ड्रीम्स और वेक अप एंड चेज दैम। हर सवेरे तुहाडे को दो चॉइसिस हुंदियां है, जां तुसी ओ सपने जो तुहाडियां अखां च ने उन्हां नूं लैके सुते रहो, जां फिर जाग के उन्हां नूं पूरे करन दी कोशिश करो। ते असी बेटा मैरिटोरियस दे एंट्रेंस एग्जाम च अच्छे रैंक लैण दी कोशिश ही कर रहे हां। सो बी विद मी, लेट अस स्टार्ट आर टॉपिक कार्बन एंड इट्स कंपाउंड। सब तो पहले ये मैं कार्बन यौगिक दे रसायनिक गुणा की गल की है बेटा। जल्दी जल्दी मैं तुहानू दस्या सी कि मैं इस चैप्टर नू दो भागों में वंड लिया है। कल का जिहड़ा आपां भाग किया वह नॉमनक्लेचर तक किया, नामकरण तक किया। जिहड़ा अज का भाग असी करांगे उच असी कार्बन दे रसायनिक गुण अते उहदे दो कंपाउंड अते सोप्स ते डिटर्जेंट्स बारे पढ़ांगे। ठीक है बेटा, कार्बन दे रसायनिक गुण जल्दी जल्दी तुहानू दस दिंदी हां। बलन प्रक्रिया कार्बन शो करता है। इहदे विच की है कि कार्बन दी ऑक्सीजन दे क्रिया नाल करके वह कार्बन डाइऑक्साइड ताप ते प्रकाश नू पैदा करता है। इदां ही कार्बन दा कोई भी कंपाउंड जदों ऑक्सीजन दे नाल बलन प्रक्रिया शो करेगा ते वह कार्बन डाइऑक्साइड ते पानी जां ताप जां प्रकाश पैदा करेगा। जोड़ात्मक प्रतिक्रिया की गल करदी हां तां जोड़ात्मक जोड़ मतलब जोड़ना, जिदा कि यह प्रतिक्रिया जड़ी है निकल जा प्लैटिनम उत्प्रेरक जिन्हों आप कैटलिस्ट भी कहने इंग्लिश ओदी प्रेजेंस हुंदी है बेटा। डबल बॉन्ड जिहड़ा हुंदा है उहदे दोनों पासे जाके हाइड्रोजन लग जाता है ते उन्हों सिंगल बॉन्ड कर देता है। आ देखो आ हाइड्रोजन इत्थे ऐड किया, मैं प्लस का साइन पा दिनी हाँ तुहाडे लई। ते आ देखो हाइड्रोजन उस डबल बॉन्ड नूं हाइड्रोजन दोनों पासे लग के सिंगल करता। अगली गल करांगी प्रतिस्थापन प्रतिक्रिया दी। बेटा प्रतिस्थापन हुंदा किसे दी जगह ले लेना जां किसे नूं जगह दे देना, प्रतिस्थापित कर देना। हुण इहदे विच देखो आ मिथेन है CH4, और एक गल होर कि प्रतिस्थापन प्रतिक्रिया जिहड़ी उह सूरज दी प्रकाश दे होंद विच हुंदी है, उत्थे नाल जाके Cl लग गया। ठीक है बेटा, और ये चो एच रिमूव हो गए, ये बन गया CH3ClHCl। जे तुसीं उधर CH3Cl इतने Cl नाल रिएक्शन करोगे फरदर तो उत्थे CH2Cl2 हो जाएगा, अल्टीमेटली एच खत्म होंदा जाएगा और एंड चे को CCl4 मिल जाएगा। ठीक है बेटा, कार्बन टैट्राक्लोराइड भी कहने हैं। लास्ट जी रसायनिक गुण मैं कार्बन यौगिकता लिया हुआ ऑक्सीकरण। बेटा ऑक्सीकारका की प्रेजेंस हुंदा है। ऑक्सीकारक की हुंदे है, जिदा तुसीं ध्यान ना देखो कि इधर साढ़े को इथेनोल है तो इतने एक ऑक्सीजन है। ऑक्सीकारक वह हुंदे हन जिहड़े कि स्टार्टिंग विच जिहड़े रिएक्शन दे रिएक्टेंट नूं ऑक्सीजन दे दिंदे है। अगर तुसीं ध्यान ना देखो तो इधर एक ऑक्सीजन है और इधर किन्ने ऑक्सीजन है, दो। ठीक है, ये क्रिया हुंदी है खारी KMnO4 जिन्हों आप पोटाशियम पर मैगनेट कहने तो K2Cr2O7 जिन्हों आप पोटाशियम डायक्रोमेट कहने प्लस ताप की प्रेजेंस हुंदी है। इस तरह कार्बन चार तरह के रसायनिक गुण शो करता है। पहला है बलन, दूजा है जोड़ात्मक प्रतिक्रिया, प्रतिस्थापन प्रतिक्रिया ते ऑक्सीकरक प्रतिक्रिया। अगे आपां इस पार्ट दे विच गल है कार्बन यौगिक दी। दो इंपॉर्टेंट कार्बन दे यौगिक है जिन्हों आपां इथेनोल कहांगे। बहुत वारी दस्या मैं तुहानू नोल OL लगता है पिछे इंग्लिश च, ते जे आपां फंक्शनल ग्रुप उहदा कहीए तां OH उहदे लई लगता है। ठीक है, इदां ही दूजा कंपाउंड है इथेनोइक एसिड, उहदे लई बेटा COOH लगता है। ठीक है, वै ये जिहड़ा इथेनोल है तो इथेनोइक एसिड है, इहदियां प्रॉपर्टीज़ है जिदा कि इथेनोइक एसिड की सब तो इंपॉर्टेंट प्रॉपर्टी कार्बन के चैप्टर से तुहानू पढ़ाई है कि ये एस्टर फॉर्म करता है, एस्टेरिफिकेशन रिएक्शन एस्टेरिफिकेशन प्रतिक्रिया शो करता है। उहदे बारे भी मैं क्वेश्चनस काफ़ी ले अगे आपां उहनां च डिस्कस करांगे। मेन मैं तुहानू ये दसना चाहनी हाँ कि दिस इज़ द फॉर्मूला ऑफ इथेनोल एंड दिस इज़ द फॉर्मूला ऑफ इथेनोइक एसिड। अगली गल जिहड़ी इस पार्ट च वेरी इंपॉर्टेंट है वह है मीसल का बनना। जो मर्जी तुसी प्रोनंसिएशन कर सकते हो बेटा,
ਕਈ ਲੋਕ ਮਿਸਾਈਲ ਕਹਿੰਦੇ ਆ, ਕਈ ਲੋਕ ਮਿਸਲ ਕਹਿੰਦੇ ਆ, ਪਰ ਸਾਡੀ ਮੇਨ ਫੋਰਮੇਸ਼ਨ ਮਤਲਬ ਮੇਨ ਜਿਹੜਾ ਸਾਡਾ ਐਮਫਸਿਸ ਹੈ ਉਹ ਫੋਰਮੇਸ਼ਨ 'ਤੇ ਹੈ ਬੇਟਾ। ਇਹਦਾ ਥੋੜ੍ਹਾ ਜਿਹਾ ਪ੍ਰੋਸੀਜਰ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ ਕਿ ਜਿੱਦਾਂ ਜਿਹੜਾ ਸਾਬਣ ਹੈ ਉਹਦਾ ਸਟਰਕਚਰ ਕੁਛ ਇੱਦਾਂ ਦਾ ਹੁੰਦਾ ਹੈ ਕਿ ਉਹਦੇ ਨਾਲ ਆਇਨ ਦੇ ਨਾਲ ਬਹੁਤ ਵੱਡੀ ਹਾਈਡਰੋਕਾਰਬਨ ਚੇਨ ਲੱਗਦੀ ਹੈ। ਹਾਈਡਰੋਕਾਰਬਨ ਚੇਨ ਲਾਈਕ CH2 CH2 CH2, ਹੈ ਨਾ। ਜਿਹੜਾ ਹਾਈਡਰੋਕਾਰਬਨ ਚੇਨ ਹੈ ਉਹ ਜਲ ਵਿਰੋਧੀ ਸਿਰਾ ਹੁੰਦਾ, ਠੀਕ ਹੈ। ਉਹ ਕੀ ਕਰਦਾ, ਉਹ ਜਾ ਕੇ ਆ ਸੈਂਟਰ ਦੇ ਵਿੱਚ ਜਿਹੜਾ ਵੀ ਤੇਲ ਜਾਂ ਜਿਹੜਾ ਵੀ ਦਾਗ ਸਾਡੇ ਕੱਪੜੇ ਨੂੰ ਉਹਦੇ ਨਾਲ ਅਟੈਚ ਹੋ ਜਾਂਦਾ, ਅਤੇ ਜਿਹੜਾ ਆਇਨਿਕ ਭਾਗ ਹੈ ਉਹ ਪਾਣੀ ਨਾਲ ਅਟੈਚ ਹੋ ਜਾਂਦਾ। ਉਹ ਜਲ ਸਨੇਹੀ ਸਿਰਾ ਹੈ, ਜਲ ਸਨੇਹੀ ਮਤਲਬ ਜਲ ਦੇ ਨਾਲ ਅਟੈਚਮੈਂਟ ਹੈ ਉਹਦੀ। ਔਰ ਅਲਟੀਮੇਟਲੀ ਇਹਨਾਂ ਦੀ ਖਿੱਚਮ ਧੁੰਮਨੀ ਦੇ ਵਿੱਚ ਸਾਡਾ ਜਿਹੜਾ ਕੱਪੜਾ ਹੈ ਉਹ ਕੀ ਹੋ ਜਾਂਦਾ, ਸਾਫ਼ ਹੋ ਜਾਂਦਾ। ਸੋ ਨਾਓ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਤਿੰਨੋਂ ਕੰਸੈਪਟ ਇਸ ਲੈਸਨ ਦੇ ਕਲੀਅਰ ਹੈ। ਲੈਟ ਅਸ ਟੇਕ ਆਰ ਫਸਟ ਮਲਟੀਪਲ ਚੋਇਸ ਕੁਸ਼ਚਨ, ਦੈਟ ਇਜ਼ ਵਿਚ ਆਫ ਦ ਫੋਲੋਇੰਗ ਇਜ਼ ਐਨ ਆਕਸੀਡਾਈਜ਼ਿੰਗ ਏਜੰਟ। ਹੁਣੇ ਹੀ ਮੈਂ ਤੁਹਾਨੂੰ ਆਕਸੀਕਾਰਕ ਪ੍ਰਕਿਰਿਆ ਦੇ ਵਿੱਚ ਦੱਸਿਆ, ਪੰਜਾਬੀ 'ਚ ਗੱਲ ਕਰਾਂ ਤਾਂ ਹੇਠ ਲਿਖੇ ਵਿੱਚੋਂ ਕਿਹੜਾ ਆਕਸੀਕਰਨ ਹੈ। ਆਪਸ਼ਨ ਸਾਡੇ ਕੋਲ ਸੇਮ ਹੈ ਦੋਨੋਂ ਪਾਸੇ, ਈਥੇਨੋਲ, ਐਸਟਰ, ਪੋਟਾਸ਼ੀਅਮ ਪਰ ਮੈਗਨੇਟ ਅਤੇ ਸਲਫਿਊਰਿਕ ਐਸਿਡ, ਜਾਂ ਈਥੇਨੋਲ, ਐਸਟਰ, ਪੋਟਾਸ਼ੀਅਮ ਪਰ ਮੈਗਨੇਟ ਕਿ ਈਥੇਨੋਇਕ ਐਸਿਡ। ਤਾਂ ਬੇਟਾ ਮੈਂ ਤੁਹਾਨੂੰ ਹੁਣੇ ਹੀ ਦੱਸਿਆ, ਸਭ ਤੋਂ ਪਹਿਲੇ ਤਾਂ ਆਕਸੀਕਾਰਕ ਹੁੰਦੇ ਕੀ ਹਨ ਬੇਟਾ, ਉਹ ਕੁਝ ਪਦਾਰਥ ਜੋ ਦੂਜੇ ਪਦਾਰਥਾਂ ਨੂੰ ਆਕਸੀਜਨ ਦੇਣ ਦੀ ਸਮਰੱਥਾ ਰੱਖਦੇ ਹਨ, ਠੀਕ ਹੈ ਬੇਟਾ, ਉਹਨਾਂ ਨੂੰ ਆਪਾਂ ਆਕਸੀਕਾਰਕ ਕਹਿੰਦੇ ਹਾਂ। ਜਾਂ ਤਾਂ ਹੁੰਦਾ ਹੈ ਆਕਸੀਕਾਰਕ ਪੋਟਾਸ਼ੀਅਮ ਪਰ ਮੈਗਨੇਟ, ਆਰ ਆਪਸ਼ਨ 3 ਇਜ਼ ਰਾਈਟ ਔਨ ਬੋਥ ਸਾਈਡ, ਠੀਕ ਹੈ। ਇਹਦਾ ਫਾਰਮੂਲਾ ਮੈਂ ਹੁਣੇ ਤੁਹਾਨੂੰ ਸਟਾਰਟਿੰਗ 'ਚ ਕਰਾਇਆ, KMnO4। ਬੇਟਾ ਇੱਕ ਗੱਲ ਮੇਰੀ ਯਾਦ ਰੱਖਿਓ, ਕਈ ਵਾਰੀ ਪੋਟਾਸ਼ੀਅਮ ਪਰ ਮੈਗਨੇਟ ਨਾ ਪੁੱਛ ਕੇ ਤੁਹਾਨੂੰ ਆਹ ਆਪਸ਼ਨ ਦਿੱਤੀ ਹੁੰਦੀ ਹੈ, ਫਾਰਮੂਲਾ ਲਿਖ ਰਹੀ ਹਾਂ K2Cr2O7, ਅਤੇ ਇਹ ਵੀ ਬਿਲਕੁਲ ਸਹੀ ਹੈ, ਦੈਟ ਇਜ਼ ਪੋਟਾਸ਼ੀਅਮ ਡਾਇਕ੍ਰੋਮੇਟ। ਔਰ ਬਹੁਤ ਇੰਪੋਰਟੈਂਟ ਇਹ ਵੀ ਆਕਸੀਕਰਨ ਹੈਗਾ ਹੈ, ਆਕਸੀਕਰਨ ਉਹ ਜਿਹੜਾ ਕਿਸੇ ਰਿਐਕਸ਼ਨ ਵਿੱਚ ਆਕਸੀਜਨ ਨੂੰ ਦਿੰਦਾ ਹੈ, ਔਰ ਆਪਸ਼ਨ 3 ਇਜ਼ ਰਾਈਟ। ਨਾਓ ਵਟ ਨੈਕਸਟ, ਸਾਨੂੰ ਕਿਰਿਆ ਦਿੱਤੀ ਹੈ, ਹੁਣੇ ਹੀ ਮੈਂ ਤੁਹਾਨੂੰ ਦੱਸਿਆ ਕਿ ਇਹ ਕਿਸ ਤਰ੍ਹਾਂ ਦੀ ਕਿਰਿਆ ਹੈ। CH4 ਯਾਨੀ ਮਿਥੇਨ ਦੇ ਵਿੱਚ Cl2 ਐਡ ਹੋ ਗਿਆ, ਅਤੇ ਸੂਰਜ ਦੇ ਪ੍ਰਕਾਸ਼ ਦੇ ਵਿੱਚ ਇਹ ਕਿਰਿਆ ਹੁੰਦੀ ਹੈ, ਠੀਕ ਹੈ। CH3Cl ਸਾਨੂੰ ਮਿਲ ਗਿਆ, ਇੱਕ HCl ਨਾਲ ਲੱਗ ਗਿਆ ਅਤੇ Cl CH3 ਨਾਲ ਲੱਗ ਗਿਆ। ਬੇਟਾ ਇਹ ਜੋੜਾਤਮਕ ਕਿਰਿਆ ਨਹੀਂ ਹੈ, ਇਹ ਬਲਨ ਪ੍ਰਕਿਰਿਆ ਨਹੀਂ ਹੈ, ਇਹ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈ, ਇਹ ਪ੍ਰਤੀਸਥਾਪਨ ਜਿਹਨੂੰ ਆਪਾਂ ਇੰਗਲਿਸ਼ 'ਚ ਸਬਸੀਟਿਊਸ਼ਨ ਰਿਐਕਸ਼ਨ ਕਹਿੰਦੇ ਹਾਂ। ਸੂਰਜ ਦੇ ਪ੍ਰਕਾਸ਼ ਵਿੱਚ ਯਾਨੀ ਲਾਈਟ ਦੇ ਵਿੱਚ ਇਹ ਰਿਐਕਸ਼ਨ ਹੁੰਦੀ ਹੈ, ਔਰ ਦਿਸ ਰਿਐਕਸ਼ਨ ਇਜ਼ ਕਾਲਡ ਐਜ਼ ਸਬਸੀਟਿਊਸ਼ਨ ਰਿਐਕਸ਼ਨ, ਪ੍ਰਤੀਸਥਾਪਨ ਪ੍ਰਤੀਕਿਰਿਆ। ਅਗਲਾ ਕੁਸ਼ਚਨ ਲਵਾਂਗੀ, ਵਿੱਚ ਪ੍ਰੋਡਕਟ ਇਜ਼ ਮੇਡ ਇਨ ਐਸਟੈਰੀਫਿਕੇਸ਼ਨ। ਬੇਟਾ ਆਂਸਰ ਤੁਹਾਡੇ ਪ੍ਰਸ਼ਨ ਵਿੱਚ ਹੀ ਹੈ, ਐਸਟੀਕਰਨ ਪ੍ਰਤੀਕਿਰਿਆ ਵਿੱਚ ਕੀ ਬਣਦਾ ਹੈ, ਆਂਸਰ ਤੁਹਾਡੇ ਪ੍ਰਸ਼ਨ 'ਚ ਹੀ ਹੈ, ਆਂਸਰ ਤੁਹਾਡੇ ਪ੍ਰਸ਼ਨ 'ਚ ਹੀ ਹੈ। ਬੇਸ ਨਹੀਂ ਬਣਦਾ, ਖਾਰ ਨਹੀਂ ਬਣਦਾ, ਐਸਿਡ ਨਹੀਂ ਬਣਦਾ, ਤੇਜ਼ਾਬ ਨਹੀਂ ਬਣਦਾ, ਹਾਈਡਰੋਜਨ ਵੀ ਨਹੀਂ ਬਣਦਾ, ਅਤੇ ਕੀ ਬਣਦਾ, ਐਸਟਰ ਬਣਦਾ ਹੈ। ਕੀ ਬਣਦਾ, ਐਸਟਰ ਬਣਦਾ, ਔਰ ਆਪਸ਼ਨ 2 ਇਜ਼ ਰਾਈਟ। ਔਰ ਬੇਟਾ ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਐਸਟਰ ਜਿਹੜਾ ਤੇਜ਼ਾਬ ਅਤੇ ਅਲਕੋਹਲ ਦੀ ਪ੍ਰਤੀਕਿਰਿਆ ਨਾਲ ਬਣਦਾ। ਜਦੋਂ ਵੀ ਕੋਈ ਤੇਜ਼ਾਬ, ਠੀਕ ਹੈ ਨਾ, ਕੋਈ ਵੀ ਤੇਜ਼ਾਬ ਤੁਹਾਡਾ ਹੈਗਾ, ਜਿੱਦਾਂ ਮੈਂ ਕਹਿੰਦੀ ਹਾਂ ਈਥੇਨੋਇਕ ਤੁਹਾਡਾ ਤੇਜ਼ਾਬ ਹੈ, ਉਹ ਜਦੋਂ ਵੀ ਕਿਤੇ ਨਾਲ ਕਿਰਿਆ ਕਰਦਾ ਹੈ ਕਿਸੇ ਅਲਕੋਹਲ ਦੇ ਨਾਲ, ਠੀਕ ਹੈ ਨਾ, ਜਿਹਦੇ 'ਚ ਕੀ ਲੱਗਾ ਹੁੰਦਾ, OH ਗਰੁੱਪ, ਤਾਂ ਤੁਹਾਡੇ ਕੋਲ ਜਿਹੜੀ ਫੋਰਮੇਸ਼ਨ ਹੁੰਦੀ ਹੈ ਉਹ ਐਸਟਰ ਦੀ ਹੁੰਦੀ, ਠੀਕ ਹੈ। ਅੱਗੇ ਜਿਹੜੀ ਗੱਲ ਕਰਾਂਗੀ, ਚੌਥੀ ਪ੍ਰਤੀਕਿਰਿਆ, ਵਟ ਇਜ਼ ਦਾ ਨੇਚਰ ਆਫ ਹਾਈਡਰੋਕਾਰਬਨ ਚੇਨ ਇਨ ਦਾ ਸੋਪ। ਸਾਬਣ ਵਿੱਚ ਹਾਈਡਰੋਕਾਰਬਨ ਸਿਰੇ ਦਾ ਸੁਭਾਅ ਕੀ ਹੁੰਦਾ, ਹੁਣੇ ਹੀ ਮੈਂ ਤੁਹਾਨੂੰ ਸਮਝਾਇਆ ਕਿ ਜਿਹੜਾ ਸਾਬਣ ਹੈ ਉਹ 'ਚ ਹਾਈਡਰੋਕਾਰਬਨ ਦਾ ਸਿਰਾ ਜਲ ਵਿਰੋਧੀ ਸਿਰਾ ਹੁੰਦਾ ਹੈ, ਜਿਹਨੂੰ ਇੰਗਲਿਸ਼ 'ਚ ਆਪਾਂ ਕਹਿੰਦੇ ਵਾਟਰ ਰਿਪਲਸਿਵ। ਬੇਟਾ ਵਾਟਰ ਅਟਰੈਕਟਿਵ ਵੀ ਨਹੀਂ, ਮੀਸਲ ਵੀ ਨਹੀਂ, ਆਲ ਆਫ ਅਬਵ ਵੀ ਨਹੀਂ, ਯਾਨੀ ਸਾਰੇ ਨਹੀਂ ਉਪਰੋਕਤ, ਅਤੇ ਜਲ ਵਿਰੋਧੀ ਸਿਰਾ ਹੁੰਦਾ। ਬੇਟਾ ਇਹਦੀ ਜਗ੍ਹਾ ਅਗਰ ਤੁਹਾਨੂੰ ਆ ਜਾਏ ਕਿ ਸਾਬਣ ਵਿੱਚ ਆਇਨਿਕ ਸਿਰੇ ਦਾ ਸੁਭਾਅ ਕੀ ਹੁੰਦਾ, ਤਾਂ ਫਿਰ ਸਾਡੀ ਆਪਸ਼ਨ 2 ਰਾਈਟ ਹੋਣੀ ਸੀ, ਜਲ ਸਨੇਹੀ, ਠੀਕ ਹੈ। ਹਾਈਡਰੋਕਾਰਬਨ ਮੈਂ ਤੁਹਾਨੂੰ ਬਣਾ ਕੇ ਵੀ ਦੱਸਿਆ ਸੀ ਕਿ ਇਹਨੂੰ ਆਪਾਂ ਆਇਨੀ ਸਿਰਾ ਲੈ ਲੈਂਦੇ ਹਾਂ, ਅਤੇ ਆਹ ਜਿਹੜੀ ਚੇਨ ਹੈ ਇਹਨੂੰ ਆਪਾਂ ਕੀ ਲੈ ਲੈਂਦੇ ਹਾਂ, ਇਹਨੂੰ ਆਪਾਂ ਕੀ ਲੈ ਲੈਂਦੇ ਹਾਂ, ਇਹਨੂੰ ਆਪਾਂ ਹਾਈਡਰੋਕਾਰਬਨ ਚੇਨ ਲੈ ਲੈਂਦੇ ਹਾਂ। ਔਰ ਬੇਸਿਕਲੀ ਇਹ ਜਾ ਕੇ ਮੈਲ ਦੇ ਨਾਲ ਇੱਦਾਂ ਚਿਪਕ ਜਾਂਦੀ ਹੈ, ਠੀਕ ਹੈ, ਅਤੇ ਇਹ ਆਪਸ 'ਚ ਖਿੱਚਾ ਧੁੰਨੀ 'ਚ ਸਾਡੀ ਜਿਹੜੀ ਮੈਲ ਦਾ ਜੋ ਵੀ ਪੀਲਾਪਨ ਹੈ ਕੱਪੜੇ ਦਾ ਉਹ ਟੁੱਟ ਜਾਂਦਾ ਹੈ, ਅਤੇ ਜਿਹਦੇ ਕਰਕੇ ਸਾਡਾ ਕੱਪੜਾ ਉਹ ਸਾਫ਼ ਹੋ ਜਾਂਦਾ। 5th ਕੁਸ਼ਚਨ ਦੀ ਗੱਲ ਕਰਾਂਗੀ, ਦਾ ਐਟਮ ਆਫ ਸੋਪ ਮੇਕਸ ਵਿੱਚ ਟਾਈਪ ਆਫ ਸਟਰਕਚਰ ਇਨ ਦਾ ਵਾਟਰ।
ਸਾਬਣ ਦੇ ਅਣੂ ਪਾਣੀ ਵਿੱਚ ਤੇਲ ਨਾਲ ਕਿਹੜੀ ਰਚਨਾ ਤਿਆਰ ਕਰਦੇ ਹਨ? ਮੈਨੂੰ ਲੱਗਦਾ ਹੈ ਕਿ ਇਹ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਯਾਦ ਹੈ, ਮਿਸੈਲ। ਉਹ ਮੈਂ ਪਹਿਲੇ ਵੀ ਇਹਨੂੰ ਐਕਸਪਲੇਨ ਕਰ ਚੁੱਕੀ ਹਾਂ, ਬੇਟਾ ਐਸਟਰ ਨਹੀਂ, ਕੋਈ ਵੀ ਨਹੀਂ ਐਸਟਰ ਨਹੀਂ, ਨਨ ਆਫ ਅਬਵ ਨਹੀਂ, ਅਲਕੋਹਲ ਨਹੀਂ। ਕੀ ਤਿਆਰ ਕਰਦੇ ਆ? ਜਦੋਂ ਸਾਬਣ ਦਾ ਜਿਹੜਾ ਅਣੂ ਹੈ ਉਹ ਪਾਣੀ 'ਚ ਤੇਲ ਦੇ ਨਾਲ ਸਟਰਕਚਰ ਬਣਾਉਂਦਾ ਹੈ ਤਾਂ ਉਸਨੂੰ ਆਪਾਂ ਮਿਸੈਲ ਕਹਿੰਦੇ ਹਾਂ। ਸਿਕਸ ਕੁਐਸਚਨ ਦੀ ਗੱਲ ਕਰਾਂਗੀ, ਵਿੱਚ ਟਾਈਪ ਆਫ ਫਲੇਮ ਇਜ਼ ਪ੍ਰੋਡਿਊਸਡ ਬਾਏ ਸੈਚੂਰੇਟਡ ਹਾਈਡਰੋਕਾਰਬਨ ਇਨ ਦਾ ਪ੍ਰੈਜੈਂਸ ਆਫ ਏਅਰ? ਸੰਤ੍ਰਿਪਤ ਹਾਈਡਰੋਕਾਰਬਨ ਹਵਾ ਦੀ ਸਪਲਾਈ ਵਿੱਚ ਕਿਸ ਪ੍ਰਕਾਰ ਦੀ ਲਾਟ ਦਿੰਦੇ ਹੈ? ਬੇਟਾ ਇਹ ਤੁਹਾਨੂੰ ਥੋੜ੍ਹਾ ਜਿਹਾ ਮੈਂ ਐਕਸਪਲੇਨ ਕਰਨਾ ਚਾਹਾਂਗੀ ਕਿ ਜਿਹੜੇ ਸੰਤ੍ਰਿਪਤ ਹਾਈਡਰੋਕਾਰਬਨ ਹੁੰਦੇ ਹੈ ਜਾਂ ਸੈਚੂਰੇਟਡ ਹਾਈਡਰੋਕਾਰਬਨ ਹੁੰਦੇ ਨੇ ਉਹ ਆਮ ਕਰਕੇ ਸਾਫ਼ ਲਾਟ ਦਿੰਦੇ ਨੇ। ਸਾਫ਼ ਲਾਟ ਦਿੰਦੇ ਨੇ ਤਾਂ ਸਾਡੀ ਕਿਹੜੀ ਆਪਸ਼ਨ ਲਈ ਰਾਈਟ ਹੋ ਗਈ? ਕਲੀਨ ਫਲੇਮ। ਬੇਟਾ ਇਹ 'ਚ ਨਾ ਤੁਹਾਨੂੰ ਕਨਫਿਊਜ਼ਨ ਹੁੰਦੀ ਹੈ ਸੈਚੂਰੇਟਡ ਅਤੇ ਅਨਸੈਚੂਰੇਟਡ, ਅਤੇ ਪੜ੍ਹੋ ਪੰਜਾਬ, ਪੜ੍ਹਾਓ ਪੰਜਾਬ। ਜਲੰਧਰ 'ਚ ਮੇਰਾ ਕਾਰਬਨ ਐਂਡ ਇਟਸ ਕੰਪਾਊਂਡ ਦਾ ਸੋਪ ਅਤੇ ਡਿਟਰਜੈਂਟ ਤੋਂ ਪਹਿਲਾ ਲੈਕਚਰ ਹੈ, ਦੈਟ ਇਜ਼ ਪ੍ਰੋਪਰਟੀਜ਼ ਕੰਬਸ਼ਨ, ਅਤੇ ਉਹਦੇ 'ਚ ਤੁਹਾਨੂੰ ਬਹੁਤ ਅੱਛੀ ਐਕਸਪਲੇਨੇਸ਼ਨ ਮਿਲੇਗੀ, ਤੁਸੀਂ ਜਾ ਕੇ ਵਾਚ ਆਊਟ ਕਰੋ ਉਹਨੂੰ ਵੀ। ਇਹ ਹੈ ਵਿੱਚ ਟਾਈਪ ਆਫ ਫਲੇਮ ਇਜ਼ ਪ੍ਰੋਡਿਊਸਡ ਬਾਏ ਸੈਚੂਰੇਟਡ ਹਾਈਡਰੋਕਾਰਬਨ ਇਨ ਦਾ ਪ੍ਰੈਜੈਂਸ ਆਫ ਏਅਰ, ਯਾਨੀ ਸੰਤ੍ਰਿਪਤ ਹਾਈਡਰੋਕਾਰਬਨ ਵਿੱਚ ਜਿਹੜੇ ਹੈ ਉਹ ਕੀ ਹੈ ਆਮ ਕਰਕੇ ਸਾਨੂੰ ਸਾਫ਼ ਲਾਟ ਦਿੰਦਾ ਹੈ, ਜਦੋਂ ਕਿ ਅਸੰਤ੍ਰਿਪਤ, ਜੇ ਇੱਥੇ ਅਨਸੈਚੂਰੇਟਡ ਹਾਈਡਰੋਕਾਰਬਨ ਹੁੰਦਾ ਤਾਂ ਆਂਸਰ ਆਉਣਾ ਸੀ ਯੈਲੋ ਫਲੇਮ। ਪਰ ਇੱਕ ਗੱਲ ਮੇਰੀ ਯਾਦ ਰੱਖਿਓ ਕਿ ਆਹ ਕੁਐਸਚਨ ਮੈਂ ਪਾਇਆ ਪ੍ਰੈਜੈਂਸ ਆਫ ਏਅਰ ਦੇ ਚੱਕਰ 'ਚ, ਯਾਨੀ ਕਿ ਹਵਾ ਦੀ ਸਪਲਾਈ ਦੇ ਵਿੱਚ। ਪਰ ਜੇ ਹਵਾ ਦੀ ਸਪਲਾਈ ਪ੍ਰੋਪਰ ਨਹੀਂ ਹੈ, ਜੇ ਤੁਸੀਂ ਹਵਾ ਦੀ ਸਪਲਾਈ ਘਟਾਓਗੇ ਤਾਂ ਸੰਤ੍ਰਿਪਤ ਹਾਈਡਰੋਕਾਰਬਨ ਵੀ ਕੁਝ ਲਈ ਲਾਟ ਨਿਕਲੇਗੀ, ਠੀਕ ਹੈ ਨਾ? ਮਤਲਬ ਇਸੇ ਲਈ ਤੁਸੀਂ ਇਹ ਕੁਐਸਚਨ ਦੇ ਵਿੱਚ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਪ੍ਰੈਜੈਂਸ ਆਫ ਏਅਰ, ਯਾਨੀ ਹਵਾ ਦੀ ਸਪਲਾਈ ਵਿੱਚ। ਜੇ ਤੁਸੀਂ ਇਹ ਨਹੀਂ ਪੜ੍ਹੋਗੇ ਨਾ ਹਵਾ ਦੀ ਸਪਲਾਈ ਵਿੱਚ, ਤਾਂ ਤੁਹਾਡਾ ਆਂਸਰ ਗਲਤ ਵੀ ਹੋ ਸਕਦਾ। ਕੀ ਪਤਾ ਉੱਥੇ ਲਿਖਿਆ ਹੋਵੇ ਹਵਾ ਦੀ ਘੱਟ ਸਪਲਾਈ 'ਚ। ਵਿੱਚ ਟਾਈਪ ਆਫ ਫਲੇਮ ਪ੍ਰੋਡਿਊਸ ਬਾਏ ਸੈਚੂਰੇਟਡ ਹਾਈਡਰੋਕਾਰਬਨ ਇਨ ਦਾ ਲੈਸ ਸਪਲਾਈ ਆਫ ਏਅਰ, ਤਾਂ ਫਿਰ ਉੱਥੇ ਕਜਲਾਈ ਜਾਂ ਬਲੈਕਨਡ ਫਲੇਮ ਆਏਗਾ, ਠੀਕ ਹੈ? ਇਹ ਗੱਲਾਂ ਦਾ ਧਿਆਨ ਰੱਖਣਾ, ਬਿਕੋਜ਼ ਦੀਜ਼ ਆਰ ਟਿਪਸ ਐਂਡ ਟ੍ਰਿਕਸ ਟੂ ਡੂ ਦ ਕੰਪੀਟੀਟਿਵ ਐਗਜ਼ਾਮ। ਜੇ ਕੋਈ ਹੋਰ ਬੱਚਾ ਹੋਏਗਾ ਉਹਨੇ ਕਹਿਣਾ ਜੀ ਸੈਚੂਰੇਟਡ ਹਾਈਡਰੋਕਾਰਬਨ, ਛੇਤੀ ਛੇਤੀ ਟਿੱਕ ਕਰ ਦੇਣਾ ਕਲੀਨ ਫਲੇਮ। ਬਟ ਪਹਿਲੇ ਤੁਹਾਡਾ ਕੀ ਹੈ, ਤੁਸੀਂ ਪੜ੍ਹੋ ਕਿ ਹਵਾ ਦੀ ਸਪਲਾਈ ਉੱਥੇ ਲਿਖੀ ਹੈ ਕਿ ਨਹੀਂ ਲਿਖੀ। ਨੈਕਸਟ ਕੁਐਸਚਨ ਦੀ ਗੱਲ ਕਰਾਂਗੇ, ਵੱਟ ਡਜ਼ ਇਟ ਮੀਨ ਵੈਨ ਬੋਟਮ ਆਫ ਯੂਟੈਂਸਲਸ ਬਿਕਮ ਬਲੈਕਨ ਵਾਈਲ ਹੀਟਿੰਗ? ਜੇ ਖਾਣਾ ਬਣਾਉਣ ਵਾਲੇ ਬਰਤਨਾਂ ਦੇ ਥੱਲੇ ਕਾਲੇ ਵਿਖਾਈ ਦੇਣ ਤਾਂ ਇਸਦਾ ਕੀ ਮਤਲਬ ਹੈ? ਪਹਿਲੀ ਗੱਲ ਕਰਾਂਗੀ, ਦ ਏਅਰ ਹੋਲਸ ਆਫ ਬਰਨਰ ਆਰ ਬਲੋਕ, ਚੁੱਲ੍ਹੇ ਦੀ ਹਵਾ ਦੇ ਛੇਕ ਬੰਦ ਹਨ। ਦ ਏਅਰ ਹੋਲਸ ਆਫ ਬਰਨਰ ਆਰ ਫੁੱਲੀ ਓਪਨਡ, ਚੁੱਲ੍ਹੇ ਦੀ ਹਵਾ ਦੇ ਛੇਕ ਖੁੱਲ੍ਹੇ ਹਨ। ਅਨਸੈਚੂਰੇਟਡ ਹਾਈਡਰੋਕਾਰਬਨ ਆਰ ਫੋਰਮਡ, ਅਸੰਤ੍ਰਿਪਤ ਹਾਈਡਰੋਕਾਰਬਨ ਬਣਦੇ ਹਨ। ਸੈਚੂਰੇਟਡ ਹਾਈਡਰੋਕਾਰਬਨ ਆਰ ਫੋਰਮ, ਸੰਤ੍ਰਿਪਤ ਹਾਈਡਰੋਕਾਰਬਨ ਬਣਦੇ ਹਨ। ਬੇਟਾ ਜਦੋਂ ਤੁਹਾਡੇ ਬਰਤਨਾਂ ਦੇ ਤਲੇ ਖਾਲੇ ਹੁੰਦੇ ਨੇ ਤਾਂ ਇਹਦਾ ਮਤਲਬ ਜਿਹੜੇ ਤੁਹਾਡੇ ਚੁੱਲ੍ਹੇ ਦੇ ਜਿਹੜੇ ਛੇਕ ਹੈ ਉਹ ਬੰਦ ਹੈ। ਇਹਦਾ ਮਤਲਬ ਸਾਡੀ ਪਹਿਲੀ ਆਪਸ਼ਨ ਕਿਹੜੀ ਹੈ? ਚੁੱਲ੍ਹੇ ਦੇ ਹਵਾ ਦੇ ਛੇਕ ਬੰਦ ਹੈ। ਹਜੇ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਜੇ ਤੁਹਾਡੇ ਬਰਤਨ ਦੇ ਤਲੇ ਕਾਲੇ ਹੁੰਦੇ ਹਨ ਤਾਂ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਇਹ ਆਪਣੇ ਜਿਹੜੇ ਚੁੱਲ੍ਹੇ ਦੇ ਹਵਾ ਦੇ ਛੇਕ ਹੈ ਉਹਨਾਂ ਨੂੰ ਪਿੰਸ ਮਾਰ ਕੇ ਤੁਸੀਂ ਕੀ ਸਾਫ਼ ਕਰ ਸਕਦੇ ਹੋ, ਠੀਕ ਹੈ? ਅਗਲੀ ਗੱਲ ਕਰਾਂਗੀ, ਵਿੱਚ ਕੈਟਾਲਿਸਟ ਇਜ਼ ਯੂਜ਼ਡ ਇਨ ਦਾ ਐਡੀਸ਼ਨ ਰਿਐਕਸ਼ਨ ਆਫ ਕਾਰਬਨ? ਕਾਰਬਨ ਦੇ ਜੁੜਾਤਮਕ ਪ੍ਰਤੀਕਿਰਿਆ ਵਿੱਚ ਕਿਹੜਾ ਉਤ ਪ੍ਰੇਰਕ ਵਰਤਿਆ ਜਾਂਦਾ ਹੈ? ਬੇਟਾ ਹੁਣੇ ਮੈਂ ਤੁਹਾਨੂੰ ਕਰਾਇਆ ਔਰ ਉੱਥੇ ਮੈਂ ਬੋਲਿਆ ਸੀ ਜ਼ਿੰਕ ਨਹੀਂ ਹੈ, ਕਲੋਰੀਨ ਨਹੀਂ ਹੈ, ਨਾਈਟ੍ਰੋਜਨ ਨਹੀਂ ਹੈ। ਜ਼ਿੰਕ ਨਹੀਂ ਹੈ, ਕਲੋਰੀਨ ਨਹੀਂ ਹੈ, ਨਾਈਟ੍ਰੋਜਨ ਨਹੀਂ ਹੈ, ਅਤੇ ਆਂਸਰ ਸਾਡਾ ਪਹਿਲਾ ਹੈ ਪਲੈਡਨਮ ਅਤੇ ਨਿਕਲ। ਆਂਸਰ ਸਾਡਾ ਕੀ ਹੈ? ਪਲੈਡਨਮ ਅਤੇ ਨਿਕਲ। ਇੱਕ ਗੱਲ ਮੇਰੀ ਯਾਦ ਰੱਖਿਓ ਬੇਟਾ, ਪਲੈਡਨਮ ਅਤੇ ਨਿਕਲ, ਜੇ ਤੁਹਾਨੂੰ ਪਲੈਡਨਮ ਦਿੱਤਾ ਹੋਏ ਇਕੱਲਾ ਤਾਂ ਉਹ ਵੀ ਆਪਸ਼ਨ ਠੀਕ ਹੈ, ਜੇ ਤੁਹਾਨੂੰ ਨਿਕਲ ਦਿੱਤਾ ਹੋਵੇ ਤਾਂ ਉਹ ਵੀ ਆਪਸ਼ਨ ਠੀਕ ਹੈ। ਮੈਂ ਇਹ ਦੋਨੋਂ ਇਸ ਲਈ ਲੈ ਲਈਆਂ ਤਾਂ ਕਿ ਤੁਹਾਡਾ ਮਤਲਬ ਇਹ ਨਾ ਹੋਵੇ ਕਿ ਪਲੈਡਨਮ ਮੈਂ ਲਵਾਂ ਅਤੇ ਤੁਸੀਂ ਕਹੋ ਮੈਮ ਉੱਥੇ ਨਿਕਲ ਦਿੱਤਾ ਸੀ, ਨਿਕਲ ਮੈਂ ਲਵਾਂ ਅਤੇ ਤੁਸੀਂ ਕਹੋ ਉੱਥੇ ਮੈਮ ਪਲੈਡਨਮ ਦਿੱਤਾ ਸੀ। ਨਹੀਂ ਬੇਟਾ, ਪਲੈਡਨਮ ਅਤੇ ਨਿਕਲ ਦੋਨੋਂ ਹੀ ਯੂਜ਼ ਹੋ ਸਕਦੇ ਹੈ ਉਤ ਪ੍ਰੇਰਕ, ਮਤਲਬ ਐਜ਼ ਅ ਕੈਟਲਿਸਟ। ਅਗਲਾ ਕੁਐਸਚਨ ਲਵਾਂਗੀ, ਐਸਟਰ ਸਮੈਲਸ ਲਾਈਕ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਐਸਟਰ ਦੀ ਗੰਧ ਕਿਹੋ ਜਿਹੀ ਹੁੰਦੀ ਹੈ? ਬੇਟਾ ਐਸਟਰ ਦੀ ਗੰਧ ਇੰਨੀ ਕੁ ਵਧੀਆ ਹੁੰਦੀ ਹੈ ਕਿ ਇਹਨਾਂ ਨੂੰ ਆਪਾਂ ਇਤਰ ਯਾਨੀ ਸੈਂਟ ਬਣਾਉਣ ਲਈ ਯੂਜ਼ ਕਰਦੇ ਹਾਂ। ਐਸਟਰ ਮਿੱਠੀ ਗੰਧ ਦੇਣ ਵਾਲੀਆਂ ਵਸਤਾਂ ਹਨ, ਇਹਨਾਂ ਦੀ ਵਰਤੋਂ ਇਤਰ ਬਣਾਉਣ ਲਈ ਅਤੇ ਸਵਾਦ ਉਤਪੰਨ ਕਰਨ ਲਈ ਕਾਰਕਾਂ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਇਹਦਾ ਮਤਲਬ ਸਾਡਾ ਆਂਸਰ ਬਿਲਕੁਲ ਸਹੀ ਹੋ ਗਿਆ, ਫਰੂਟੀ ਸਮੈਲ, ਜਾਂ ਇਹਨੂੰ ਆਪਾਂ ਕਹਿੰਦੇ ਮਿੱਠੀ ਗੰਧ, ਕੌੜੀ ਵੀ ਨਹੀਂ ਹੈ, ਖੱਟੀ ਵੀ ਨਹੀਂ ਹੈ, ਇਹਨਾਂ ਵਿੱਚੋਂ ਕੋਈ ਨਹੀਂ ਹੈ। ਬੇਟਾ ਆਪਸ਼ਨ ਸਾਰੀਆਂ ਦੇਖਣੀਆਂ ਤੁਸੀਂ, ਇਹ ਨਹੀਂ ਮੈਨੂੰ ਪਤਾ ਫਰੂਟੀ ਸਮੈਲ ਹੈ, ਕੀ ਪਤਾ ਅੱਗੇ ਕੁਛ ਹੋਰ ਹੋਵੇ।
ਠੀਕ ਹੈ ਨਾ, ਇਹ ਨਹੀਂ ਫਰੂਟੀ ਸਮੈਲ ਹੈ ਤਾਂ ਛੇਤੀ ਛੇਤੀ ਮਤਲਬ ਆਈਜ਼ ਕਲੋਜ਼ ਕਰਕੇ ਟਿੱਕ ਕਰ ਦਿਉ, ਇੱਕ ਇੱਕ ਸੈਕਿੰਡ, ਫਰੈਕਸ਼ਨ ਆਫ ਸੈਕਿੰਡ 'ਚ ਜਲਦੀ ਜਲਦੀ ਚਾਰੋਂ ਆਪਸ਼ਨਸ ਪੜ੍ਹ ਲੈਣੀਆਂ, ਠੀਕ ਹੈ। ਟੈਂਥ ਕੁਸ਼ਚਨ ਦੀ ਗੱਲ ਕਰਾਂਗੇ, ਕੰਪਲੀਟ ਦਾ ਫੋਲੋਇੰਗ ਰਿਐਕਸ਼ਨ, ਵੈਰੀ ਇੰਪੋਰਟੈਂਟ ਰਿਐਕਸ਼ਨ ਬੇਟਾ, ਹੇਠ ਦਿੱਤੀ ਕਿਰਿਆ ਪੂਰੀ ਕਰੋ। ਆਹ ਤੁਹਾਡਾ ਸੋਡੀਅਮ ਹਾਈਡ੍ਰੋਕਸਾਈਡ ਦਿੱਤਾ ਹੋਇਆ ਹੈ, ਆਹ ਤੁਹਾਡਾ ਕੀ ਦਿੱਤਾ CH3COH, ਜਿਹਨੂੰ ਤੁਸੀਂ ਕੀ ਕਹੋਗੇ, ਇਹਨੂੰ ਕਹੋਗੇ ਈਥੋਨੋਇਕ ਤੇਜ਼ਾਬ। ਇਹਦੇ ਨਾਲ ਜਦੋਂ ਰਿਐਕਸ਼ਨ ਹੁੰਦੀ ਹੈ ਤੁਹਾਡੀ, ਤੇ NA ਲੈ ਲੈਂਦਾ H ਦੀ ਜਗ੍ਹਾ, ਤੇ H ਚਲ ਜਾਂਦਾ OH ਦੇ ਨਾਲ, ਤੇ ਤੁਹਾਡਾ ਪਾਣੀ ਬਣ ਜਾਂਦਾ, ਤੇ ਤੁਹਾਡੇ ਕੋਲ ਬਚ ਕੀ ਜਾਂਦਾ, ਰਾਈਟ, ਆਈ ਰਾਈਟ ਹੇਅਰ CH3COONA। ਔਰ ਬੇਟਾ ਇਹਨੂੰ ਤੁਸੀਂ ਕਹਿੰਦੇ ਹੋ ਸੋਡੀਅਮ ਈਥੇਨੋਏਟ ਜਾਂ ਸੋਡੀਅਮ ਐਸੀਟੇਟ, ਠੀਕ ਹੈ ਬੇਟਾ। ਇਹਦਾ ਮਤਲਬ ਸਾਡੀ ਆਪਸ਼ਨ 1 ਇਜ਼ ਰਾਈਟ। ਇਹ ਤਾਂ ਤੁਹਾਡੀ ਆਪਸ਼ਨ ਗਲਤ ਹੀ ਹੈ, ਕਿਉਂ? ਕਿਉਂਕਿ ਦੇਖੋ ਇੱਥੇ ਤੁਹਾਡੇ 2 ਕਾਰਬਨ ਹੈ, ਅੱਗੇ ਜਾ ਕੇ 3 ਨਹੀਂ ਹੋ ਸਕਦੇ। ਇਹਦਾ ਮਤਲਬ ਦਿਸ ਆਪਸ਼ਨ ਇਜ਼ ਰੋਂਗ। ਜੇ ਤੁਹਾਨੂੰ ਨਹੀਂ ਵੀ ਆਉਂਦਾ, ਅਲਕੋਹਲ ਵੀ ਨਹੀਂ ਬਣਿਆ, OH ਗਰੁੱਪ ਤਾਂ ਬਣਿਆ ਹੀ ਨਹੀਂ, ਕਿਉਂਕਿ ਕਿਹੜਾ ਗਰੁੱਪ ਬਣਿਆ, COO ਨੈਗੇਟਿਵ, ਜਿਹਨੂੰ ਆਪਾਂ ਕੀ ਕਹਿੰਦੇ ਹਾਂ, ਜਿਹਨੂੰ ਆਪਾਂ ਕਹਿੰਦੇ ਹਾਂ ਐਸੀਟੇਟ ਗਰੁੱਪ, ਠੀਕ ਹੈ। 11th ਕੁਸ਼ਚਨ ਦੀ ਗੱਲ ਕਰਾਂਗੀ, ਈਥੇਨੋਲ ਨੂੰ ਇਥੀਨ ਬਣਾਉਣ ਦੀ ਪ੍ਰਤੀਕਿਰਿਆ ਵਿੱਚੋਂ ਕੌਣ ਨਿਰਜਲੀ ਕਾਰਕ ਦੇ ਰੂਪ ਵਿੱਚ ਕੰਮ ਕਰਦਾ, ਕੌਣ ਨਿਰਜਲੀ ਕਾਰਕ ਦੇ ਰੂਪ ਵਿੱਚ ਕੰਮ ਕਰਦਾ। ਵਿੱਚ ਡੀਹਾਈਡਰੇਟਿੰਗ ਏਜੰਟ ਇਜ਼ ਯੂਜ਼ਡ ਇਨ ਦਾ ਕਨਵਰਜਨ ਆਫ ਈਥੇਨੋਲ ਟੂ ਇਥੀਨ। ਬੇਟਾ ਡੀਹਾਈਡਰੇਟਿੰਗ ਏਜੰਟ ਕੀ ਹੁੰਦਾ, ਸਭ ਤੋਂ ਪਹਿਲੇ ਤਾਂ ਇਹ ਗੱਲ ਕਰਾਂਗੇ ਬੇਟਾ। ਡੀਹਾਈਡਰੇਟਿੰਗ ਏਜੰਟ, ਆਪਾਂ ਕਹਿੰਦੇ ਡੀਹਾਈਡਰੇਸ਼ਨ ਦੀ ਪ੍ਰੋਬਲਮ ਹੋ ਗਈ, ਡੀਹਾਈਡਰੇਸ਼ਨ ਦੀ ਪ੍ਰੋਬਲਮ ਹੋ ਗਈ, ਯਾਨੀ ਪਾਣੀ ਲੂਜ਼ ਹੋਣਾ ਸ਼ੁਰੂ ਹੋ ਗਿਆ। ਇਹਨਾਂ 'ਚੋਂ ਕਿਹੜਾ ਏਜੰਟ ਹੈ ਜਿਹੜਾ ਨਿਰਜਲੀ ਕਾਰਕ ਦੇ ਰੂਪ ਵਿੱਚ ਕੰਮ ਕਰਦਾ ਜਾਂ ਡੀਹਾਈਡਰੇਟਿੰਗ ਏਜੰਟ ਦੇ ਰੂਪ 'ਚ ਕੰਮ ਕਰਦਾ? ਤਾਂ ਬੇਟਾ ਸਲਫਿਊਰਿਕ ਐਸਿਡ ਸਾਡਾ ਰਾਈਟ ਆਂਸਰ ਹੈ, ਠੀਕ ਹੈ। ਸਲਫਿਊਰਿਕ ਐਸਿਡ ਜਿਹੜਾ ਹੈ ਨਿਰਜਲੀ ਕਾਰਕ ਦੇ ਰੂਪ ਵਿੱਚ ਕੰਮ ਕਰਦਾ ਹੈ। ਮਤਲਬ ਉਹਦਾ ਕੰਮ ਕੀ ਹੁੰਦਾ ਕਿ ਸਲਫਿਊਰਿਕ ਤੇਜ਼ਾਬ ਨਿਰਜਲੀ ਕਾਰਕ ਦੇ ਰੂਪ ਵਿੱਚ ਕੰਮ ਕਰਦਾ ਹੈ, ਜੋ ਈਥੇਨੋਲ ਵਿੱਚੋਂ ਪਾਣੀ ਨੂੰ ਕੀ ਕਰਦਾ, ਈਥੇਨੋਲ 'ਚੋਂ ਪਾਣੀ ਨੂੰ ਕੀ ਕਰਦਾ, ਹਟਾ ਦਿੰਦਾ, ਪਾਣੀ ਨੂੰ ਹਟਾ ਦਿੰਦਾ, ਠੀਕ ਹੈ ਬੇਟਾ। 12th ਕੁਸ਼ਚਨ ਦੀ ਗੱਲ ਕਰਾਂਗੇ, ਈਥੇਨੋਲ ਦਾ ਦੁਰਉਪਯੋਗ ਰੋਕਣ ਲਈ ਇਸ ਵਿੱਚ ਕਿਹੜਾ ਜ਼ਹਿਰੀਲਾ ਪਦਾਰਥ ਮਨਾਇਆ ਜਾਂਦਾ ਹੈ? ਵੱਟ ਜ਼ਹਿਰੀਲੇ ਪਦਾਰਥ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਟੋਕਸਿਨਸ ਆਰ ਐਡਿਡ ਟੂ ਈਥੇਨੋਲ ਟੂ ਪ੍ਰੀਵੈਂਟ ਇਟਸ ਮਿਸਯੂਜ਼। ਕਹਿੰਦਾ ਕਿ ਈਥੇਨੋਲ ਦੇ ਕਿਹੜੇ ਆਪਾਂ ਮਿਸਯੂਜ਼ ਨੂੰ ਰੋਕਣ ਲਈ, ਮਤਲਬ ਆਪਾਂ ਕੀ ਉਹ 'ਚ ਐਡ ਕਰ ਦਿੰਦੇ ਹਾਂ, ਅਤੇ ਮੀਥੇਨੋਲ ਐਡ ਕਰ ਦਿੰਦੇ ਹਾਂ। ਆਪਸ਼ਨਸ ਦੇਖੋ, ਈਥੇਨੋਇਕ ਐਸਿਡ ਐਡ ਕਰ ਦਿੰਦੇ ਹਾਂ, ਸਲਫਿਊਰਿਕ ਐਸਿਡ ਕੇ ਮੀਥੇਨ, ਬੇਟਾ ਮੀਥੇਨੋਲ ਆਪਾਂ ਐਡ ਕਰਦੇ ਹਾਂ ਮੀਥੇਨੋਲ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਈਥੇਨੋਲ ਹੈ ਇੱਕ ਮਹੱਤਵਪੂਰਨ ਉਦਯੋਗਿਕ ਘੋਲਕ ਹੈ। ਉਦਯੋਗਿਕ ਉਪਯੋਗ ਲਈ ਤਿਆਰ ਕੀਤੇ ਈਥੇਨੋਲ ਦਾ ਦੁਰਉਪਯੋਗ ਰੋਕਣ ਲਈ ਅਸੀਂ ਇਸ ਵਿੱਚ ਮੀਥੇਨੋਲ ਇੱਕ ਜ਼ਹਿਰੀਲਾ ਪਦਾਰਥ ਮਿਲਾ ਦਿੱਤਾ ਜਾਂਦਾ, ਜਿਸ ਨਾਲ ਇਹ ਪੀਣ ਯੋਗ ਨਾ ਰਹਿ ਜਾਏਗਾ। ਤੁਹਾਨੂੰ ਵੀ ਪਤਾ ਕਿ ਈਥੇਨੋਲ ਜਿਹੜਾ ਉਹ ਸ਼ਰਾਬ ਹੈ ਬੇਸਿਕਲੀ, ਔਰ ਉਹਦਾ ਬਹੁਤ ਮਿਸਯੂਜ਼ ਹੁੰਦਾ। ਅੱਛਾ ਬੇਟਾ, ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਐਲਕੋਹਲ ਦੀ ਪਹਿਚਾਣ ਕਰਨ ਲਈ ਇਸ ਵਿੱਚ ਰੰਗ ਵੀ ਮਿਲਾ ਦਿੱਤਾ ਜਾਂਦਾ, ਨੀਲਾ ਕਰ ਦਿੱਤਾ ਜਾਂਦਾ, ਤਾਂ ਜੋ ਇਹ ਸੌਖੀਆਂ ਪਹਿਚਾਣਿਆ ਜਾ ਸਕੇ। ਇਸ ਨੂੰ ਆਪਾਂ ਡੀ ਨੇਚਰਡ ਅਲਕੋਹਲ ਕਹਿੰਦੇ ਹਾਂ, ਜਦੋਂ ਆਪਾਂ ਇਹ 'ਚ ਰੰਗ ਮਿਲਾ ਦਿੰਦੇ ਹਾਂ ਨਾ, ਅਤੇ ਆਪਾਂ ਇਹਨੂੰ ਨੀਲਾ ਕਰ ਦਿੰਦੇ ਹਾਂ, ਤਾਂ ਇਹਨੂੰ ਆਪਾਂ ਡੀ ਨੇਚਰਡ ਅਲਕੋਹਲ ਕਹਿੰਦੇ ਹਾਂ। ਕੁਸ਼ਚਨ ਨੰਬਰ 13, 3-4% ਐਸਟਿਕ ਐਸਿਡ ਸਲਿਊਸ਼ਨ ਇਨ ਵਾਟਰ ਇਜ਼ ਨੋਨ ਐਜ਼। ਐਸਟਿਕ ਤੇਜ਼ਾਬ ਦਾ 3-4% ਪਾਣੀ ਵਿੱਚ ਘੋਲ ਨੂੰ ਕੀ ਕਹਿੰਦੇ ਹਾਂ? ਈਥੇਨੋਲ, ਸਿਰਕਾ, ਸੋਡੀਅਮ ਇਥੋਕਸਾਈਡ, ਮੀਥੇਨੋਲ ਬੇਟਾ। ਅਤੇ ਸਾਡਾ ਸੈਕਿੰਡ ਆਪਸ਼ਨ ਬਿਲਕੁਲ ਠੀਕ ਹੈ ਕਿ ਜੇ ਐਸਟਿਕ ਐਸਿਡ ਦੇ 3-4% ਆਪਾਂ ਪਾਣੀ ਦਾ ਘੋਲ ਮਿਲਾ ਬਣਾ ਦਈਏ ਤਾਂ ਉਹਨੂੰ ਆਪਾਂ ਵਿਨੇਗਰ ਕਹਿੰਦੇ ਹਾਂ, ਸਿਰਕਾ ਕਹਿੰਦੇ ਹਾਂ। ਔਰ ਤੁਹਾਨੂੰ ਆਮ ਤੌਰ 'ਤੇ ਪਤਾ ਹੈ ਕਿ ਜਿਹੜਾ ਸਿਰਕਾ ਹੈ ਉਹ ਅਚਾਰ ਵਿੱਚ ਸੁਰੱਖਿਅਕ ਰੂਪ ਵਿੱਚ ਵਰਤਿਆ ਜਾਂਦਾ ਹੈ। ਹੋਰ ਵੀ ਕਈ ਗੱਲਾਂ 'ਚ ਆਪਾਂ ਇਹਨੂੰ ਵਰਤਦੇ ਹਾਂ, ਪਰ ਬੇਸਿਕਲੀ ਜਿਹੜਾ ਤੁਹਾਡੇ ਕੋਮਨ ਦੀ ਮੈਂ ਐਗਜ਼ਾਮਪਲ ਦੱਸੀ ਹੈ ਕਿ ਤੁਹਾਡੀ ਮੰਮਾ ਅਚਾਰ ਦੇ ਵਿੱਚ ਸਿਰਕਾ ਪਾਉਂਦੀ ਹੈ ਤਾਂ ਕਿ ਉਹ ਪ੍ਰਿਜ਼ਰਵੇਟਿਵ ਐਕਟ ਕਰਦਾ ਅਤੇ ਅਚਾਰ ਨੂੰ ਖਰਾਬ ਹੋਣ ਤੋਂ ਬਚਾਉਂਦਾ। 14th ਕੁਸ਼ਚਨ ਇਜ਼, ਸਾਬਣ ਭਾਰੇ ਪਾਣੀ ਵਿੱਚ ਮੌਜੂਦ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਲੂਣਾ ਨਾਲ ਮਿਲ ਕੇ ਕੀ ਬਣਾਉਂਦਾ ਹੈ? ਵੱਟ ਕੰਬੀਨੇਸ਼ਨ ਆਫ ਸੋਪ ਫੋਰਮਸ ਵੈਨ ਰਿਐਕਟ ਵਿਦ ਕੈਲਸ਼ੀਅਮ ਐਂਡ ਮੈਗਨੀਸ਼ੀਅਮ ਸੋਲਟਸ ਪ੍ਰੈਜੈਂਟ ਇਨ ਹੈਵੀ ਵਾਟਰ? ਆਪਸ਼ਨ ਸਾਨੂੰ ਦਿੱਤੀਆਂ ਸਕਮ, ਮਿਸੈਲ, ਕਾਰਬੋਨੇਟ ਅਤੇ ਸਲਫੇਟ। ਅਤੇ ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਬੇਟਾ ਦੱਸਣਾ ਚਾਹੁੰਦੀ ਹਾਂ ਕਿ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਜਦੋਂ ਆਪਾਂ ਸਾਬਣ ਦੇ ਨਾਲ ਨਹਾਉਂਦੇ ਹਾਂ ਅਤੇ ਸਾਡੇ ਪਾਣੀ ਨਾਲ ਸਰੀਰ ਨੂੰ ਧੋ ਲੈਣ ਪਿੱਛੋਂ ਵੀ ਕੁਝ ਅਘੁਲਨਸ਼ੀਲ ਪਦਾਰਥ ਹੁੰਦੇ ਨੇ, ਉਹ ਅਘੁਲਨਸ਼ੀਲ ਪਦਾਰਥ ਕੀ ਹੁੰਦੇ ਨੇ? ਸਾਡਾ ਆਂਸਰ ਹੈ ਸਕਮ। ਅੱਛਾ, ਹੁਣ ਸਕਮ ਦੀ ਗੱਲ ਕਰਾਂ ਤਾਂ ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਸਾਬਣ ਭਾਰੇ ਪਾਣੀ ਵਿੱਚ ਮੌਜੂਦ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਲੂਣਾ ਨਾਲ ਪ੍ਰਤੀਕਿਰਿਆ ਕਰਦਾ ਹੈ।
ਠੀਕ ਹੈ ਬੇਟਾ ਜੇ ਕਦੀ ਕੁਸ਼ਚਨ ਆ ਜਾਏ ਕਿ ਇਹਨੂੰ ਓਵਰ ਕਰਨ ਲਈ ਜਾਂ ਇਸ ਸਮੱਸਿਆ ਦਾ ਹੱਲ ਲੱਭਣ ਲਈ ਤਾਂ ਅਸੀਂ ਕੀ ਕੀਤਾ ਅਸੀਂ ਮੈਲ ਨਿਵਾਰਕ ਉਪਯੋਗਾਂ ਦਾ ਪ੍ਰਯੋਗ ਕੀਤਾ ਅਤੇ ਇਸ ਸਮੱਸਿਆ ਦਾ ਹੱਲ ਲੱਭਿਆ ਮੈਲ ਨਿਵਾਰਕ ਕਾਰਬਨ ਲੰਬੀ ਲੜੀ ਵਾਲੇ ਕਾਰਬੋਕਸਲਿਕ ਤੇਜ਼ਾਬਾਂ ਦੇ ਗੁੱਟ ਦੇ ਆਮ ਕਰਕੇ ਅਮੋਨੀਅਮ ਅਤੇ ਸਲਫੇਟ ਲੂਣ ਹੁੰਦੇ ਨੇ ਠੀਕ ਹੈ ਬੇਟਾ ਇਹਦਾ ਮਤਲਬ ਜਿਹੜੇ ਹਾਰਡ ਵਾਟਰ 'ਚ ਜਾਂ ਭਾਰੀ ਪਾਣੀ 'ਚ ਸਾਨੂੰ ਪ੍ਰੋਬਲਮ ਸੀ ਸਾਬਣ ਦੇ ਨਾਲ ਉਹ ਅਸੀਂ ਮੈਲ ਨਿਵਾਰਕਾਂ ਦੇ ਨਾਲ ਦੂਰ ਕਰ ਲਈ ਔਰ ਸਾਡਾ ਆਂਸਰ ਕੀ ਹੈ ਇਸ ਕੰਮ ਕਿ ਜਿਹੜਾ ਸਾਬਣ ਭਾਰੇ ਪਾਣੀ ਵਿੱਚ ਮੌਜੂਦ ਕੈਲਸ਼ੀਅਮ ਮੈਗਨੀਸ਼ੀਅਮ ਲੂਣਾ ਨਾਲ ਮਿਲ ਕੇ ਕੀ ਬਣਾ ਲੈਂਦਾ ਸਕੰਮ ਬਣਾ ਲੈਂਦਾ ਸੋ ਵਿਦ ਦਿਸ ਆਰ ਕਾਰਬਨ ਐਂਡ ਇਟਸ ਕੰਪਾਊਂਡਸ ਇਜ਼ ਟੋਟਲੀ ਕੰਪਲੀਟਡ ਠੀਕ ਹੈ ਨਾ ਬੇਟਾ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕਿਆ ਦੋ ਪਾਰਟਸ ਜਿਹਨੂੰ ਮੈਂ ਕਵਰ ਕੀਤਾ ਹੈ ਹੋਪ ਕਰਦੀ ਹਾਂ ਕਿ ਇਹ ਚੈਪਟਰ ਤੁਹਾਨੂੰ ਸਮਝ ਆਇਆ ਹੋਏਗਾ ਪੂਰੀ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਜਲੰਧਰ ਦੀ ਟੀਮ ਦੇ ਨਾਲ ਨਾਲ ਮੈਂ ਅਨੁਪ੍ਰੀਤ ਅਰੋੜਾ ਸਰਕਾਰੀ ਕੰਨਿਆ ਹਾਈ ਸਕੂਲ ਗਾਂਧੀ ਨਗਰ ਜਲੰਧਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨੀ ਪੇਸ਼ੈਂਸ ਰੱਖ ਕੇ ਇਸ ਕੋਚਿੰਗ ਨੂੰ ਅਟੈਂਡ ਕਰ ਰਹੇ ਹੋ ਸੋ ਸਾਡੇ ਨਾਲ ਅਗਲੇ ਲੈਕਚਰਸ ਤੱਕ ਵੀ ਬਣੇ ਰਹੋ ਤਾਂ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਦੇ ਸਕੀਏ ਥੈਂਕ ਯੂ ਬੇਟਾ ਔਰ ਪੜ੍ਹੋ ਕੀਪ ਇਟ ਅਪ